हाँ जी, सत श्री अकाल जी सारिआं नूं। ते अज जिहड़ी वीडियो उह हैगी आ कि कल मैं एक वीडियो बनाई सी कि रोमानिया शैनगन दे विच एंटर हो रहा वा। 1 जनवरी दी जिहड़ी न्यूज़ आई आ ना, जिहड़े शैनगन जोन दे कंट्री आ बहुत सारे, उन्हां दे जिहड़े लीडर, उन्हां स्टेटमेंटां दित्तियां, इंटरव्यू आईआं कि असीं रोमानिया नूं शैनगन जोन च एंटर कर रहे हां। रोमानिया दे वी बहुत सारे जिहड़े नेता, उन्हां ने वी है ना इंटरव्यू दित्तियां, प्रेजीडेंट ने वी इंटरव्यू दित्तियां कि रोमानिया जल्दी जिहड़ा शैनगन दे विच आ रहा वा। सो बहुत सारिया जिहड़ियां चीज़ां उन्हां तों ज़्यादा शोर हुंदा वा उहदा कि रोमानिया वाकई जिहड़ा शैनगन जोन दे विच एंटर हो सकदा। इस बार जिहड़ा वा बहुत ज़्यादा चांस आ रोमानिया दे शैनगन जोन दे विच एंटर होण दे। उहदी सब तों जिहड़ी मेन, जे आपां सोची 12 तों 15 साल दे विच उहनां ने अजे तक इहनां नूं एंटर नहीं कीता, रोमानिया, बुलगारिया, क्रोशिया नूं। बट इस बारी क्यों ज़्यादा चांस आ, जबकि थोड़ा टाइम पहला नीदरलैंड जिहड़ा सीगा वो नहीं मान रहा सीगा, होर भी कंट्री सीगे जिहड़े नहीं मानते सीगे, बट एकदम ही है ना ये मनन च राजी हो गया। क्योंकि जे अनलीगल इमीग्रांट की गल करिए, जे कोई इदा अनलीगल बॉर्डर क्रॉसिंग की गल करिए, फिर कंट्री दे विच तरक्की की गल करिए, हर एक मुल्क दे विच थोड़ा बहुत जिहड़ा वा वो हुंदा ही आ। कोई प्रॉपर मुल्क नहीं हो सकता भी जिते पूरा कुछ ही, सारा कुछ ही सही हो। बहुत सारिया एग्जाम्पल वा, तुसी हंगरी देख लो, ऑस्ट्रेलिया देख लो, ये भी कंट्री है बट ये शैनगन दे विच आ। हुण कुछ चीज़ों तो लगता कि जिहड़ा वाकई रोमानिया इस बार शायद शैनगन जोन दे विच एंटर हो जाए। मेकश्योर पक्का तो नहीं है बट कुछ चांस लगते हैं, क्योंकि इस बार ज़्यादा जिहड़ा रौला वा, क्योंकि तकरीबन 4-5 साल सानू भी इत्थे रहिंदे नूं हो गया, असीं भी सुणदे सीगे आ जाणा आ जाणा, एक स्टेटमेंट दिंदे सीगे लीडर, उस तों बाद कोई गलबात नहीं सी हुंदी सीगी पिछले साल, इस तों पिछले साल, इन्हां सालां दे विच। सो इस बार जिहड़ा ज़्यादा होया वा, ज़्यादा रौला चल रहा कि रोमानिया शैनगन च आऊगा, बुलगारिया शैनगन च आऊगा, उस तों बाद जिहड़ा क्रोशिया वो शैनगन च आऊगा। एक दो जिहड़े कारण आ वो मैं तुहानूं दसूंगा, तो कमेंट च दस्सिओ जरूर भी कि इह सही आ जां मतलब तुहानूं लगदा भी इदा इहनां कारणां करके रोमानिया जां जिहड़े 3 कंट्री है शैनगन जोन दे विच एंटर हो रहे आ। सब तो पहला कुछ दिन पहला तुसीं एक न्यूज़ देखी होनी या कईआं ने पढ़ी भी होनी आ, फ्रांस के प्रेजीडेंट एमैनुअल मैक्रोन उन्होंने एक जिहड़ी आ इंटरव्यू दे विच कहा सीगा, जबकि रशिया ने वार्निंग दित्ती सी कि वो न्यूक्लीयर जिहड़ा वा न्यूक्लीयर बंब चला देंगे। सो उहदे विच जिहड़ी फ्रांस ने स्टेटमेंट दित्ती सी कि जे रशिया वा जिहड़ा कि न्यूक्लीयर बंब चला दिंदा वा यूक्रेन दे उत्ते, ते फ्रांस उहदे विरुद्ध विच न्यूक्लीयर बंब नहीं चलाऊगा, जिहड़ी स्टेटमेंट दित्ती सी थोड़े दिन पहलां, जे किसी ने न्यूज़ देखी आ जां तुसीं देख के कढ के फ्रांस की न्यूज़ आ, ते उहदे विच ये न्यूज़ चली सीगी। ते इहदा जिहड़ा कारण, यूरोप जिहड़ा डिपेंड आ गैस ते पेट्रोल दे उत्ते, वह रशिया ते डिपेंड आ, ज़्यादा गैस जिहड़ी रशिया तों ही आउंदी आ यूरोप नूं, ते उहदी बहुत प्रॉब्लम होई पई है इस वॉर करके, रशिया यूक्रेन की वॉर करके पूरे जिहड़े यूरोप ने रशिया नूं बैन कर दिता, रशिया दे बहुत सारिया चीज़ां ते रिस्ट्रिक्शन ला दित्तियां वा, ठीक आ। फिर रशिया दे जिहड़े जिन्हां लोकां कोल रशिया दा पासपोर्ट आ यूरोप दे विच रहिंदे पए, उहनां नूं प्रॉब्लम आ रहियां वा, सो ये तंग परेशान कर रहे हैं, रशिया नूं एंट्री नहीं दे रहे यूरोप दे विच। सो इस करके उन्होंने भी जिहड़ी आ गैस देनी बंद कर दित्ती सीगी। उहदी एक तो पहले भी तुसीं न्यूज़ देखी होनी, रशिया तो जर्मन नूं जिहड़ी पाइपलाइन जांदी आ, ते उस वो पाइपलाइन नूं गैस पाइपलाइन नूं इन्हां ने बंद कर दिता सीगा। उहदा ये कारण सीगा कि पुतिन ने कहा सीगा कि असीं इहदी जिहड़ी आ मेंटेनेंस करन लगे हाँ जिहड़ी इस पाइपलाइन की, बाद विच मेंटेनेंस दे नां ते करके फिर एक जिहड़ी मेन पाइपलाइन वह बंद की, उस तों बाद जिहड़ी दूसरी पाइपलाइन से वह भी बंद की सीगी। इस करके बहुत शॉर्टेज आ गई आ जर्मन दे विच जिहड़ी आ गैस की, ते उस तों इलावा होर बहुत सारे कंट्री आ यूरोप दे जिन्हां नूं प्रॉब्लम फेस करनी पैण डई आ गैस की ते पेट्रोल की, ते उहदे करके महंगाई वधी आ एकदम जिहड़ी आ यूरोप दे विच महंगाई वधी आ, क्योंकि मैं पहलों भी दस्सिया सी तुहानूं कि यूरोप च किन्नी महंगाई हो गई आ। सो उहदा इही मेन कारण आ। उस तों बाद च फिर एक हुण जिहड़ी बाद विच न्यूज़ चली आई सीगी वॉर दे दौरान, एक होर न्यूज़ चली सीगी हंगरी दे जिहड़े प्रेजीडेंट आ वो कहिंदे आ कि मैं पुतिन की पूरी सपोर्ट करूँगा, मैं यूक्रेन की बिल्कुल सपोर्ट नहीं करता है, रशिया तो जी गैस वगैरह हंगरी लैंदा वा। जदों रशिया ने कहा सीगा कि जे किसी ने भी साढ़े तो गैस लैनी है तो वो सानू जिहड़ा पे आ जिहड़ी मनी दूगा वो रूबल दे विच दूगा,
ਤੇ ਹੰਗਰੀ ਨੇ ਕਿਹਾ ਸੀ ਕਿ ਮੈਂ ਰੂਬਲ ਦੇ ਵਿੱਚ ਜਿਹੜੀ ਗੈਸ ਖਰੀਦਣ ਵਾਸਤੇ ਤਿਆਰ ਹਾਂ, ਮਤਲਬ ਕਿ ਉਹ ਪੇ ਰੂਬਲ ਦੇ ਵਿੱਚ ਕਰਨ ਵਾਸਤੇ ਤਿਆਰ ਆ, ਰੂਬਲ ਜਿਹੜਾ ਇਹਨਾਂ ਦੀ ਜਿਹੜੀ ਕਰੰਸੀ ਆ ਰਸ਼ੀਆ ਦੀ। ਅਤੇ ਇਸ ਤੋਂ ਬਾਅਦ 'ਚ ਫਿਰ ਹੰਗਰੀ ਨੇ ਯੂਕਰੇਨ ਨੂੰ ਹਥਿਆਰ ਵਗੈਰਾ ਦੇਣ ਤੋਂ ਬਿਲਕੁਲ ਨਾਂਹ ਕਰ ਦਿੱਤੀ ਸੀ। ਹੋਰ ਵੀ ਕਈ ਕਾਰਨ ਸੀਗੇ ਜਿਨ੍ਹਾਂ ਤੋਂ ਨਾਂਹ ਕਰ ਦਿੱਤੀ ਸੀ ਕਿ ਉਹ ਯੂਕਰੇਨ ਦੀ ਬਿਲਕੁਲ ਸਪੋਰਟ ਨਹੀਂ ਕਰੂਗਾ, ਉਹ ਪੁਤਿਨ ਦੇ ਨਾਲ ਵਾ। ਜਿਹੜੇ ਹੰਗਰੀ ਦੇ ਪ੍ਰੈਜ਼ੀਡੈਂਟ ਆ ਉਹਦਾ ਨਾਂ ਵਿਕਟਰ ਉਰਬਾਨ ਵਾ, ਅਤੇ ਜੇ ਕਿਸੇ ਨੂੰ ਨਹੀਂ ਪਤਾ ਤਾਂ ਵਿਕਟਰ ਉਰਬਾਨ ਆ, ਤੁਸੀਂ ਸਰਚ ਕਰਕੇ ਦੇਖ ਸਕਦੇ ਉਹਦੀਆਂ ਸਟੇਟਮੈਂਟ। ਅਤੇ ਉਹਨਾਂ ਨੇ ਜੰਗ ਦੇ ਵਿੱਚ ਜਿਹੜੀ ਆ ਯੂਕਰੇਨ ਦੀ ਹੈਲਪ ਕਰਨ ਤੋਂ ਨਾਂਹ ਕਰ ਦਿੱਤੀ ਸੀਗੀ। ਬਾਕੀ ਉਹਨਾਂ ਦੀ ਇੱਕ ਇੰਟਰਵਿਊ ਆਈ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਮੈਂ ਪੁਤਿਨ ਨਾਲ ਗੱਲ ਕੀਤੀ ਆ, ਉਹਨਾਂ ਦੀ ਪੁਤਿਨ ਨਾਲ ਗੱਲ ਹੋਈ ਆ ਕਿ ਤੁਸੀਂ ਵਾਰ ਨੂੰ ਰੋਕੋ, ਬਟ ਪੁਤਿਨ ਕਹਿੰਦਾ ਕਿ ਮੈਂ ਵਾਰ ਨੂੰ ਰੋਕ ਦਿੰਦਾ ਵਾਂ ਪਰ ਤੁਹਾਨੂੰ ਕੁਝ ਸ਼ਰਤਾਂ ਮੇਰੀਆਂ ਮੰਨਣੀਆਂ ਪੈਣੀਆਂ ਵਾਂ, ਬਟ ਉਹ ਸ਼ਰਤਾਂ ਉਹਨਾਂ ਨੇ ਨਹੀਂ ਡਿਸਕਸ ਕੀਤੀਆਂ। ਇੱਦਾਂ ਦੀ ਇੱਕ ਇੰਟਰਵਿਊ ਆਈ ਆ, ਤੁਸੀਂ ਪੜ੍ਹ ਸਕਦੇ ਹਾਂ, ਅਤੇ ਮੈਂ ਸਕਰੀਨਸ਼ੋਟ ਵੀ ਉਹਦਾ ਦੇ ਦੂੰਗਾ ਥੰਬਨੇਲ ਦੇ ਉੱਤੇ, ਤੁਸੀਂ ਦੇਖ ਲਿਓ, ਉਹ ਤੁਸੀਂ ਪੜ੍ਹ ਸਕਦੇ ਹੋ, ਤੁਹਾਨੂੰ ਸਾਰਾ ਪਤਾ ਲੱਗ ਜੂਗਾ। ਜਿਹੜੇ ਇੱਦਾਂ ਦੇ ਕਾਰਨ ਆ, ਜਿਹੜਾ ਕ੍ਰਾਈਸਿਸ ਆ ਗਿਆ ਵਾ, ਜਿਹੜਾ ਯੂਰਪ ਦੇ ਵਿੱਚ ਕ੍ਰਾਈਸਿਸ ਚੱਲ ਰਿਹਾ ਵਾ, ਉਹਦੇ ਕਰਕੇ ਜਿਹੜਾ ਯੂਰਪ ਯੂਨੀਅਨ ਆ, ਅਤੇ ਉਹਨੂੰ ਇਹ ਡਰ ਆ, ਨਾਟੋ ਨੂੰ ਇਹ ਡਰ ਆ ਕਿ ਨਾਟੋ ਟੁੱਟ ਨਾ ਜਾਵੇ। ਜਿੱਦਾਂ ਫਰਾਂਸ ਕਹਿੰਦਾ ਕਿ ਮੈਂ ਨਿਊਕਲੀਅਰ ਨਹੀਂ ਚਲਾਊਂਗਾ, ਉਸ ਤੋਂ ਬਾਅਦ ਜਰਮਨ 'ਚ ਪ੍ਰੋਬਲਮ ਚੱਲ ਰਹੀ ਆ, ਹੰਗਰੀ ਆਲਰੇਡੀ ਪੁਤਿਨ ਦੀ ਸਪੋਰਟ ਕਰ ਰਿਹਾ ਵਾ, ਅਤੇ ਨਾਟੋ ਨੂੰ ਡਰ ਆ ਕਿ ਜੇ ਨਾਟੋ ਟੁੱਟ ਜਾਂਦੀ ਆ ਤਾਂ ਬਹੁਤ ਸਾਰੇ ਜਿਹੜੇ ਕੰਟਰੀ ਆ ਹੋ ਸਕਦਾ ਇੱਧਰ ਉੱਧਰ ਹੋ ਜਾਣ, ਅਤੇ ਜਿਹੜੇ ਰਮਾਨੀਆ ਬਲਗਾਰੀਆ ਕਰੋਸ਼ੀਆ ਜਿਹੜੇ ਇਹ ਆਲਰੇਡੀ ਨਾਟੋ ਦੇ ਵਿੱਚ ਆ। ਇਸ ਕਰਕੇ ਈਯੂ ਪਾਰਲੀਮੈਂਟ ਜੇ ਡਿਸਾਈਡ ਕੀਤਾ ਕਿ ਅਸੀਂ ਰਮਾਨੀਆ ਬਲਗਾਰੀਆ ਅਤੇ ਕਰੋਸ਼ੀਆ ਨੂੰ ਸ਼ੈਨਗਨ ਦੇ ਵਿੱਚ ਐਂਟਰ ਕਰੀਏ, ਜੇ ਉਹ ਕਿ ਹੋ ਸਕਦਾ ਜੇ ਅਸੀਂ ਇਹਨਾਂ ਨੂੰ ਨਹੀਂ ਐਂਟਰ ਕਰਦੇ ਅਤੇ ਇਹ ਜਿਹੜੇ ਨਾਟੋ ਦੇ ਵਿੱਚੋਂ ਨਿਕਲ ਨਾ ਜਾਣ, ਇਹ ਦੂਸਰੀ ਸਾਈਡ ਵੱਲ ਨਾ ਚਲੇ ਜਾਣ, ਜਿੱਦਾਂ ਕਿ ਦੂਸਰੇ ਕੰਟਰੀ ਕਹਿ ਰਹੇ ਆ। ਅਤੇ ਨਾਟੋ ਵਾਲਿਆਂ ਨੂੰ ਡਰ ਆ ਕਿ ਸਾਡੀ ਨਾਟੋ ਜਿਹੜੀ ਉਹ ਟੁੱਟ ਨਾ ਜਾਵੇ। ਨਾਟੋ ਇੱਕ ਸੰਸਥਾ ਵਾ ਜਿਹੜੀ ਯੂਰਪ ਦੇ ਅਤੇ ਹੋਰ ਬਹੁਤ ਸਾਰੇ ਕੰਟਰੀਆਂ ਦੀ ਜਿਹੜੀ ਬਣੀ ਆ, ਅਤੇ ਇਸ ਕਰਕੇ ਹੋ ਸਕਦਾ ਕਿ ਇਹ ਇਹਨਾਂ ਨੂੰ ਸ਼ੈਂਗਨ ਜ਼ੋਨ ਦੇ ਵਿੱਚ ਨੈਕਸਟ ਈਅਰ ਸ਼ਾਮਲ ਕਰ ਲੈਣ। ਸੋ ਇਹ ਜਿਹੜੀਆਂ ਚੀਜ਼ਾਂ ਤੋਂ ਲੱਗਦਾ ਵਾ ਕਿ ਬਹੁਤ ਜ਼ਿਆਦਾ ਚਾਂਸ ਆ ਇਹਨਾਂ ਤਿੰਨਾਂ ਕੰਟਰੀਆਂ ਦੇ ਸ਼ੈਂਗਨ ਜ਼ੋਨ ਦੇ ਵਿੱਚ ਐਂਟਰ ਹੋਣ ਦੇ, ਕਿਉਂਕਿ ਰਮਾਨੀਆ ਨੂੰ ਸੀ ਲੱਗਦਾ ਵਾ, ਉਸ ਤੋਂ ਬਾਅਦ 'ਚ ਬਲਗਾਰੀਆ ਨੂੰ ਵੀ ਲੱਗਦਾ ਵਾ, ਕਰੋਸ਼ੀਆ ਨੂੰ ਵੀ ਲੱਗਦਾ ਵਾ, ਅਤੇ ਬਾਕੀ ਜਿਹੜੇ ਕੰਟਰੀ ਬਹੁਤ ਸਾਰੇ ਯੂਰਪ ਦੇ ਕੰਟਰੀ ਜਿਹਨਾਂ ਨੂੰ ਸੀ ਨਹੀਂ ਲੱਗਦਾ ਹੈਗਾ, ਮਤਲਬ ਸਮੁੰਦਰ ਨਹੀਂ ਲੱਗਦਾ ਹੈਗਾ, ਸਮੁੰਦਰੀ ਰਸਤੇ ਤੋਂ ਕਾਫੀ ਵਪਾਰ ਹੁੰਦਾ ਵਾ, ਬਲਗਾਰੀਆ ਨੂੰ ਤੁਰਕੀ ਲੱਗਦਾ, ਤੁਰਕੀ ਦੇ ਵੀ ਜਿਹੜੇ ਚੰਗੇ ਸੰਬੰਧ ਆ ਜਿਹੜੇ ਇਹਨਾਂ ਰਸ਼ੀਆ ਦੇ ਨਾਲ। ਸੋ ਇੱਦਾਂ ਦੀਆਂ ਚੀਜ਼ਾਂ ਵਾ, ਇਹਨਾਂ ਚੀਜ਼ਾਂ ਕਰਕੇ ਹੋ ਸਕਦਾ ਕਿ ਇਹ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਨਾਟੋ ਨੂੰ ਅਤੇ ਈਯੂ ਜਿਹੜੀ ਪਾਰਲੀਮੈਂਟ, ਈਯੂ ਯੂਰਪ ਯੂਨੀਅਨ ਆ, ਉਹਨੂੰ ਇਹ ਹੋ ਸਕਦਾ ਕਿ ਇਹ ਤਿੰਨੇ ਜਿਹੜੇ ਕੰਟਰੀ ਆ ਇਹ ਬਾਅਦ ਵਿੱਚ ਸਾਨੂੰ ਪ੍ਰੋਬਲਮ ਨਾ ਕਰਨ, ਨਾਟੋ ਦੇ ਵਿੱਚੋਂ ਨਾ ਨਿਕਲ ਜਾਣ, ਅਤੇ ਬਾਅਦ ਵਿੱਚ ਸਾਡਾ ਔਖਾ ਹੋ ਜੇ ਕਿ ਨਾਟੋ ਦੇ ਵਿੱਚੋਂ ਮੈਂਬਰ ਘੱਟ ਜਾਣ। ਸੋ ਇਹਨਾਂ ਚੀਜ਼ਾਂ ਕਰਕੇ ਹੋ ਸਕਦਾ ਕਿ ਅਗਲੇ ਸਾਲ ਜਿਹੜਾ ਕਿ ਰਮਾਨੀਆ ਬਲਗਾਰੀਆ ਕਰੋਸ਼ੀਆ ਨੂੰ ਜਿਹੜੇ ਇਹ ਸ਼ੈਂਗਨ ਜ਼ੋਨ ਦੇ ਵਿੱਚ ਐਂਟਰ ਕਰਦੇ, ਈਯੂ ਪਾਰਲੀਮੈਂਟ ਜਿਹੜੀ ਆ ਉਹਨਾਂ ਨੂੰ ਅਸੀਂ ਇਹਨਾਂ ਤਿੰਨਾਂ ਕੰਟਰੀਆਂ ਨੂੰ ਸ਼ੈਂਗਨ ਜ਼ੋਨ ਦੇ ਵਿੱਚ ਸ਼ਾਮਲ ਕਰ ਲਈਏ ਤਾਂ ਜੋ ਇਹ ਕਿਸੇ ਪਾਸੇ ਜਾ ਨਾ ਸਕਣ। ਜਿਹੜੇ ਸ਼ੈਂਗਨ ਜ਼ੋਨ ਦੀ ਕੰਟਰੀ ਆ ਇਹਨਾਂ ਨੂੰ ਹਰ ਕੰਟਰੀ ਨੂੰ ਜਿਹੜੇ ਫੰਡ ਮਿਲਦੇ ਆ, ਜਿਹੜੇ ਹੰਗਰੀ ਦੇ 7.5 ਮਿਲੀਅਨ ਦੇ ਫੰਡ ਆ ਉਹ ਰੁਕੇ ਹੋਏ ਆ, ਉਹਦਾ ਇਹੀ ਕਾਰਨ ਆ ਕਿ ਜਿਹੜਾ ਹੰਗਰੀ ਆ ਉਹ ਪੁਤਿਨ ਦੀ ਸਪੋਰਟ ਕਰ ਰਿਹਾ, ਯੂਕਰੇਨ ਦੀ ਸਪੋਰਟ ਨਹੀਂ ਕਰਦਾ ਪਿਆ। ਪੁਤਿਨ ਤੋਂ ਰੂਬਲ ਦੇ ਵਿੱਚ ਜਿਹੜੀ ਆ ਉਹਨਾਂ ਨੇ ਕਿਹਾ ਕਿ ਅਸੀਂ ਰੂਬਲ ਦੇ ਵਿੱਚ ਪੇ ਕਰਾਂਗੇ ਤੁਹਾਨੂੰ ਤੁਹਾਡੇ ਕੋਲ ਗੈਸ ਖਰੀਦਣ ਵਾਸਤੇ। ਸੋ ਇਹਨਾਂ ਕਾਰਨਾਂ ਕਰਕੇ ਬਹੁਤ ਸਾਰੀਆਂ ਹੰਗਰੀ 'ਚ ਪ੍ਰੋਬਲਮ ਵੀ ਚੱਲਦੀਆਂ, ਹੰਗਰੀ ਦੀ ਇਕੋਨਮੀ ਬਹੁਤ ਡਾਊਨ ਹੋਈ ਪਈ ਹੈ। ਜਿਹੜੇ ਹੰਗਰੀ ਦੇ ਵਿੱਚ ਵੀਰ ਆ ਉਹਨਾਂ ਨੂੰ ਪਤਾ ਹੋਊਗਾ, ਜਾਂ ਕੋਈ ਜਿਹਨਾਂ ਨੇ ਹੰਗਰੀ ਦੀ ਨਿਊਜ਼ ਪੜ੍ਹੀ ਹੋਊਗੀ ਉਹਨਾਂ ਨੂੰ ਪਤਾ ਕਿ ਹੰਗਰੀ ਦੀ ਇਕੋਨਮੀ ਵੀ ਕਾਫੀ ਡਾਊਨ ਹੋਈ ਪਈ ਆ। ਸੋ ਇਹ ਜਿਹੜੀਆਂ ਚੀਜ਼ਾਂ, ਇਹਨਾਂ ਚੀਜ਼ਾਂ ਕਰਕੇ ਆਸ ਆ ਕਿ ਰਮਾਨੀਆ ਬਲਗਾਰੀਆ ਅਤੇ ਕਰੋਸ਼ੀਆ ਸ਼ਾਇਦ ਸ਼ੈਂਗਨ ਦੇ ਵਿੱਚ ਆ ਜਾਣ। ਬਾਕੀ ਜਿਹੜੀ ਲਾਸਟ ਮੀਟਿੰਗ ਆ, ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਕਿ 8 ਦਸੰਬਰ ਨੂੰ ਉਹ ਮੀਟਿੰਗ ਹੋਊਗੀ, ਉਦੋਂ ਪਤਾ ਲੱਗੂਗਾ ਕਿ ਇਹ ਤਿੰਨ ਕੰਟਰੀ ਸ਼ਾਮਲ ਹੁੰਦੇ ਆ ਜਾਂ ਨਹੀਂ ਹੁੰਦੇ ਆ। ਜਿਹੜਾ ਇਹਨਾਂ ਨੇ ਕ੍ਰਾਈਟੇਰੀਆ ਦਿੱਤਾ ਵਾ ਉਹਨੂੰ ਕਲੀਅਰ ਕਰਦੇ ਆ, ਜਿਹੜਾ ਯੂਰਪ ਯੂਨੀਅਨ ਨੇ ਕ੍ਰਾਈਟੇਰੀਆ ਦਿੱਤਾ ਇਹਨਾਂ ਨੂੰ ਉਹਨੂੰ ਕਲੀਅਰ ਕਰਦੇ ਆ ਜਾਂ ਨਹੀਂ ਕਰਦੇ, ਉਹ ਉਸ ਚੀਜ਼ 'ਤੇ ਖਰੇ ਉਤਰਦੇ ਜਾਂ ਨਹੀਂ ਉਤਰਦੇ, ਉਸ ਤੋਂ ਬਾਅਦ ਹੀ ਸਾਰਾ ਡਿਸਾਈਡ ਹੋਊਗਾ। ਸੋ ਇਹ 3-4 ਕਾਰਨ ਮੈਨੂੰ ਲੱਗਿਆ ਕਿ ਤੁਹਾਡੇ ਨਾਲ ਡਿਸਕਸ ਕਰਨੀ ਚਾਹੀਦੀ ਆ, ਕਿਉਂਕਿ ਕਾਫੀ ਚਾਂਸ ਆ ਇੰਨਾ ਰੌਲਾ ਜਿਹੜਾ ਵਾ ਪਹਿਲਾਂ ਕਦੀ ਨਹੀਂ ਪਿਆ ਹੈਗਾ ਇਹਨਾਂ ਤਿੰਨਾਂ ਕੰਟਰੀਆਂ ਦੇ ਸ਼ੈਂਗਨ ਦੇ ਵਿੱਚ ਐਂਟਰ ਹੋਣ ਦਾ, ਜਿੰਨਾ ਕਿ ਇਸ ਵਾਰ ਤੋਂ ਬਾਅਦ 'ਚ ਪਿਆ ਵਾ। ਜਿਹੜੀ ਯੂਕਰੇਨ ਅਤੇ ਰਸ਼ੀਆ ਦੀ ਵਾਰ ਆ ਉਸ ਤੋਂ ਬਾਅਦ 'ਚ 2-3 ਜਿਹੜੇ ਇਫੈਕਟ ਸੀਗੇ, ਕਾਰਨ ਸੀਗੇ ਕਿ ਹੋ ਸਕਦਾ ਕਿ ਰਮਾਨੀਆ ਜਿਹੜਾ ਵਾ ਬਲਗਾਰੀਆ ਜਾਂ ਕਰੋਸ਼ੀਆ ਇਹ ਸ਼ੈਂਗਨ ਦੇ ਵਿੱਚ ਆ ਜਾਣ। ਬਾਕੀ ਕਮੈਂਟ ਦੇ ਵਿੱਚ ਤੁਸੀਂ ਵੀ ਦੱਸਿਓ ਜੇ ਕਿਸੇ ਨੂੰ ਕੋਈ ਗੱਲਬਾਤ ਪਤਾ ਵਾ ਜਾਂ ਕੁਝ ਕਿਸੇ ਨੂੰ ਕੁਝ ਜਾਣਕਾਰੀ ਹੈਗੀ ਇਹਨਾਂ ਬਾਰੇ। ਅਤੇ ਬਾਕੀ ਇਹ ਸੀਗੀ ਅੱਜ ਦੀ ਵੀਡੀਓ, ਜੇ ਚੰਗੀ ਲੱਗੀ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸੋ ਧੰਨਵਾਦ ਜੀ ਸਾਰਿਆਂ ਦਾ, ਥੈਂਕ ਯੂ।